ਅੱਜ ਆਪਾਂ ਸਵੇਰੇ ਸਵੇਰੇ ਠੰਡੇ ਠੰਡੇ ਬੱਚਿਆਂ ਦੇ ਸੁੱਤੇ ਪਏ ਗੁਰਦੁਆਰਾ ਸਾਹਿਬ ਗਏ ਸੀਗੇ ਬਾਬਾ ਜੱਸਾ ਸਿੰਘ ਦੇ ਸਾਢੇ ਛੇ ਪੌਣੇ ਸੱਤ ਲੰਘ ਗਏ ਸੀ, ਇਹ ਮੈਨੂੰ ਲੈ ਕੇ ਨਹੀਂ ਗਏ ਹੈਗੇ, ਮੈਨੂੰ ਘਰੇ ਹੀ ਛੱਡ ਗਏ। ਤੇ ਕਿਉਂ ਘਰੇ ਛੱਡ ਕੇ ਗਏ? ਕਿਉਂਕਿ ਨਿਆਣੇ ਵੀ ਸੀਗੇ। ਚੱਲ ਮੈਨੂੰ ਐਂ ਸੀ ਵੀ ਅਸੀਂ ਤਾਂ ਜਾਂਦੇ ਹੀ ਰਹਿੰਦੇ ਹਾਂ, ਵੀ ਰਾਣੀ ਭੈਣ ਆਏ ਹੋਏ ਨੇ ਗੇ ਵੀ ਇਹ ਚਲੇ ਜਾਣਗੇ, ਹੈ ਨਾ। ਤੇ ਅੱਗੇ ਬੀਬੀ ਨੂੰ ਦੂਜੇ ਗੁਰਦੁਆਰਾ ਸਾਹਿਬ ਜਾਂਦੇ ਜਿਹੜੇ ਉੱਧਰ ਦਬਲਾਣ ਵਾਲੇ ਦਾ ਕੋਠੀ ਵਾਲਾ ਗੁਰਦੁਆਰਾ, ਪਰ ਇੱਧਰ ਖੋਖਰ ਕੰਪਲੈਕਸ 'ਚ ਜਾਂਦੇ ਹੁੰਦੇ ਨੇ, ਇੱਧਰ ਸ਼ਾਮ ਨੂੰ ਚਲੇ ਜਾਂਦੇ ਹੁੰਦੇ ਨੇ ਬੀਬੀ। ਇੱਕ ਸਾਰੇ ਪੈਂਦੇ ਨੇ ਉਨਾ ਹੀ ਉੱਧਰ ਉਨਾ ਹੀ ਉੱਧਰ। ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਚੱਲ ਤੁਸੀਂ ਦੋਨੋਂ ਜਾਣੇ ਚਲੇ ਆਓ, ਵੀ ਘਰੇ ਨਿਆਣੇ ਨੇ ਇਹ ਵੀ ਉੱਠਣਗੇ, ਇਹਨਾਂ ਨੂੰ ਵੀ ਚਾਹ ਪਾਣੀ ਦੇਣਾ। ਫਿਰ ਸ਼ਵਿੰਦਰ ਨੇ ਵੀ ਜਾਣਾ ਸੀਗਾ ਪਿੰਡ, ਤੇ ਉੱਥੇ ਹੁਣ ਹੱਲ ਸੰਨੂ ਸਣ ਸਾਰਾ ਪਟਾਉਣ ਵਾਲਾ ਪਿਆ, ਉਹ ਅੱਜ ਸਾਰਾ ਕੰਮ ਕਰਾਉਣਾ ਸੀਗਾ। ਉੱਥੇ ਨਾ ਜੀ ਰੋਜ਼ ਸਵੇਰੇ ਸਵੇਰੇ ਮਤਲਬ ਕੀਰਤਨ ਹੁੰਦਾ, ਕਥਾ ਹੁੰਦੀ ਹੈ, ਪਹਿਲਾਂ ਤਾਂ ਪਹਿਲਾਂ ਮਤਲਬ ਪਾਠ ਹੁੰਦਾ, ਫਿਰ ਕਥਾ ਹੁੰਦੀ ਹੈ, ਉਸ ਤੋਂ ਬਾਅਦ ਕੀਰਤਨ ਹੁੰਦਾ, ਉਸ ਤੋਂ ਬਾਅਦ 8:30 ਭੋਗ ਪੈ ਜਾਂਦਾ ਰੋਜ਼। ਤੇ ਨਾ ਬਾਬਾ ਸ਼ਾਮ ਨੂੰ ਵੀ ਹੁੰਦਾ, ਸ਼ਾਮ ਨੂੰ ਜਿਹੜੀ ਬਾਬਾ ਜੀ ਦਾ 4:30-5 ਵਜੇ ਤੋਂ, ਹੈ ਨਾ, 5 ਵਜੇ ਤੋਂ। ਹਾਂ ਭਾਈ ਦੇਖੇ ਉੱਥੇ ਜਾ ਕੇ ਤਾਂ ਐਂ ਲੱਗਦਾ ਹੈ ਆਪਾਂ ਜੀ ਮਤਲਬ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਗਏ ਸੀਗੇ ਨਾ, ਤੁਹਾਡੇ ਨਾਲ ਗੁਰਦੁਆਰਾ ਸਾਹਿਬ ਦੀ ਵੀਡੀਓ ਵੀ ਸ਼ੇਅਰ ਕਰੀ ਹੈ ਤੇ ਹੁਣ ਦੱਸਦੇ ਹਾਂ। ਮੈਂ ਬੀਬੀ ਨੂੰ ਕਿਹਾ ਮਹਾਂ ਬੀਬੀ ਵੀ ਆਪਾਂ ਤਾਂ ਸਵੇਰੇ ਚਲੋ ਹਨੇਰੀ ਨਹਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਪਣੇ ਕੰਮ ਕਾਰ ਲੱਗ ਜਾਂਦੇ ਹਾਂ, ਪਤਾ ਨਹੀਂ ਤਾਂ ਭਾਈ ਉਹ ਜਿਹੜੀ ਲੇਡੀਜ਼ ਉੱਥੇ ਕਥਾ ਸੁਣਦੀਆਂ ਘਰੇ ਉਹਨਾਂ ਦਾ ਸਰਦਾ ਵੀ, ਕਈ ਵਾਰ ਸਰਦਾ ਹੁੰਦਾ ਤਾਂ ਹੀ ਸੁਣਦੀਆਂ ਨੇ ਉਹ ਸਾਰੀਆਂ ਨਾ ਵੱਡੀ ਉਮਰ ਦੀਆਂ ਹੁੰਦੀਆਂ ਨੇਗੀਆਂ, ਪਿੱਛੇ ਇੰਨੀਆਂ ਜਾਣੀਆਂ ਨੇ ਜਿਨ੍ਹਾਂ ਦੇ ਨਿਆਣੇ ਤਾਂ ਬਾਹਰ ਚਲੇ ਗਏ, ਹੈ ਨਾ, ਘਰ ਵਾਲੇ ਰਿਟਾਇਰ ਹੋ ਗਏ, ਤੇ ਫਿਰ ਉਹ ਆਪਦਾ ਹੋਰ ਕੰਮੀ ਲੱਗ ਜਾਂਦੇ ਹੋਣਗੇ ਘਰ ਵਾਲੇ। ਫਿਰ ਰੋਟੀ ਪਾਣੀ ਦਾ ਉਹ ਕਹਿੰਦੀਆਂ ਅਸੀਂ 9-10 ਵਜੇ ਕਰਦੇ ਹਾਂ, ਹਾਂ ਵੀ ਜਾਨੂੰ ਫਿਰ ਉਹ ਜਾ ਰਹਿੰਦੀਆਂ ਨੇਗੀਆਂ। ਹੁਣ ਜਿਹਦੇ ਛੋਟੇ ਨਿਆਣੇ ਨੇ ਰਾਣੀ ਭੈਣੇ, ਜਿਹਨੇ ਸਕੂਲ ਤੋਰਨੇ ਨੇਗੇ, ਉਹ ਕਿੱਥੋਂ ਚੱਲਿਆ ਜਾਊਗਾ ਸੱਜਰੀ? ਉਸ ਟਾਈਮ ਤੇ ਇੰਨਾ ਚਿਰ ਬੈਠ ਵੀ ਨਹੀਂ ਨਾ ਸਕਦਾ। ਮੈਂ ਬੀਬੀ ਨੂੰ ਕਿਹਾ, ਮੈਂ ਕਿਹਾ ਅੱਜ ਆਪਾਂ ਅੰਮ੍ਰਿਤ ਤੇ ਆਦਮ ਨੂੰ ਤੁਹਾਡੇ ਕੋਲ ਛੱਡ ਕੇ ਆਣਾ, ਸ਼ੁਕਰ ਨੂੰ ਤੁਸੀਂ ਪਿੰਡ ਭੇਜਣਾ ਸੀ ਰੋਟੀ ਪਾਣੀ ਦੇ ਕੇ ਤੇ ਵੀ ਖੇਤਾਂ 'ਚ ਕੰਮ ਹੋ ਜਾਂਦਾ। ਮੈਂ ਬੀਬੀ ਨੂੰ ਕਿਹਾ ਵੀ ਜਿਹੜੇ ਇਹ ਬੀਬੀਆਂ ਰੋਜ਼ ਕਥਾ ਸੁਣਦੇ ਨੇ, ਵੇਖ ਕਿਵੇਂ ਸੁਣਦੀ ਕਰਦੀਆਂ ਨੇ, ਅੱਜ ਤਾਂ ਰਾਜ ਵੀ ਸਮਝਾ ਕੇ ਐਂ ਲੱਗਿਆ ਵੀ ਨਾ ਘਰੇ ਕੁਛ ਵੀ ਨਹੀਂ ਹੈਗਾ, ਇੰਨਾ ਵਧੀਆ ਲੱਗਿਆ, ਇੰਨੀ ਵਧੀਆ ਕਥਾ ਸੁਣਾਈ ਨਾ। ਤੀਜੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਚੱਲ ਰਹੀ ਸੀ, ਰਾਮਦਾਸ ਜੀ ਨੇ ਵੀ 60 ਸਾਲ ਦੀ ਉਮਰ ਤੋਂ ਲੈ ਕੇ 72 ਸਾਲ ਦੀ ਉਮਰ ਤੱਕ 12 ਸਾਲ ਦੇ ਵਿੱਚ ਉਹਨਾਂ ਨੇ ਕੀ ਤਪੱਸਿਆ ਕਰੀ। ਪਹਿਲਾਂ ਨਾ ਆਪਾਂ ਉਹਨਾਂ ਨੇ ਨਾ ਦੋ ਗੱਲਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀਆਂ ਕਥਾ 'ਚ, ਵੀ ਫਿਰ ਤਾਂ ਇਹੋ ਜਿਹੀ ਕਰਦਾ ਵੀ ਰੋਜ਼ ਕਥਾ ਸੁਣ ਵੀ ਘਰੇ ਕੀ, ਆਪਾਂ ਨੂੰ ਉਹਦੇ ਕੰਮ ਤਾਂ ਦਿਨ 'ਚ ਵੀ ਕਰ ਲਾਂਗੇ, ਹੈ ਨਾ, ਫਿਰ ਆਪਾਂ ਛੋਟੇ ਬੱਚਿਆਂ ਕਰਕੇ ਨਹੀਂ ਸਰਦਾ ਜੀ। ਉਹਨਾਂ ਨੇ ਨਾ ਤੀਜੇ ਪਾਤਸ਼ਾਹ ਗੁਰੂ ਰਾਮਦਾਸ ਜੀ ਬਾਰੇ ਦੱਸਿਆ, ਕਹਿੰਦੇ ਬਾਬਾ ਜੀ ਰਾਮਦਾਸ ਜੀ ਨਾ ਤੀਜੇ ਪਾਤਸ਼ਾਹ ਜਦੋਂ 60 ਸਾਲ ਤੋਂ 72 ਸਾਲ ਦੀ ਉਮਰ 'ਚ 12 ਸਾਲ ਉਹਨਾਂ ਨੇ ਤਪੱਸਿਆ ਕਰੀ ਸੀ। ਮੈਨੂੰ ਤਾਂ ਜਿਹੜੀ ਇਹ ਸ਼ਿਕਸ਼ਾ ਮਿਲੀ ਹੈ ਮੈਂ ਤੁਹਾਡੇ ਨਾਲ ਵੀ ਵੀਡੀਓ ਤਾਂ ਸ਼ੇਅਰ ਕਰ ਰਹੀ ਹਾਂ, ਉਹ ਕਹਿੰਦੇ ਸੇਵਾ ਅਤੇ ਸਿਮਰਨ ਦੋਨੋਂ ਚੀਜ਼ਾਂ ਜ਼ਰੂਰੀ ਕਿਉਂ ਨੇ? ਜਿਵੇਂ ਆਪਾਂ ਕਹਿ ਲਈਏ ਚਲੋ ਕੀ ਸੇਵਾ ਕਰਨੀ ਹੈ ਵੀ ਸਿਮਰਨ ਹੀ ਕਰ ਲੈਂਦੇ ਹਾਂ, ਹੈ ਨਾ, ਵੀ ਪਾਠ ਪੂਜਾ ਹੀ ਕਰ ਲੈਂਦੇ ਹਾਂ ਵੀ ਆਪਾਂ ਵੀ ਕਹਿੰਦੇ ਸੇਵਾ ਵੀ ਚਾਹੀਦੀ ਹੈ। ਇਹੀ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਸੇਵਾ ਕਰਨ ਦੇ ਨਾਲ ਸਿਮਰਨ ਕਿਉਂ ਜ਼ਰੂਰੀ ਹੈ ਅਤੇ ਸਿਮਰਨ ਕਰਨ ਦੇ ਨਾਲ ਸੇਵਾ ਕਿਉਂ ਜ਼ਰੂਰੀ ਹੈ। ਬਾਬਾ ਜੀ ਕਹਿੰਦੇ ਕਈ ਵਾਰ ਨਾ ਆਪਾਂ ਨੂੰ ਸੇਵਾ ਕਰਦੇ ਨੂੰ ਹੰਕਾਰ ਹੋ ਜਾਂਦਾ, ਕਹਿੰਦੇ ਫਿਰ ਨਾ ਜਦੋਂ ਹੰਕਾਰ ਹੋ ਜਾਏ ਫਿਰ ਉਹ ਨਾ ਸੇਵਾ ਕਰੀ ਵੀ ਵਿਅਰਥ ਚਲੀ ਜਾਂਦੀ। ਕਹਿੰਦੇ ਜੇ ਆਪਣਾ ਸਿਮਰਨ ਨਾਲ ਚੱਲ ਰਿਹਾ, ਕਹਿੰਦੇ ਜੇ ਆਪਣਾ ਸਿਮਰਨ ਨਾਲ ਚੱਲ ਰਿਹਾ ਸੇਵਾ ਦੇ ਫਿਰ ਉਹ ਹੰਕਾਰ ਨਹੀਂ ਹੁੰਦਾ। ਕਹਿੰਦੇ ਜੇ ਆਪਾਂ ਨੂੰ ਪਾਠ ਕਰਨ ਲੱਗੇ ਹੰਕਾਰ ਹੋ ਜਾਏ ਆਪਣੀ ਸੇਵਾ ਕਰੀ ਹੋਈ ਹੈ, ਕਹਿੰਦੇ ਫਿਰ ਉਹ ਵੀ ਠੀਕ ਰਹਿੰਦਾ ਬੀਬੀ, ਹੈ ਨਾ। ਤਾਂ ਕਰਕੇ ਇਹ ਚੀਜ਼ਾਂ ਦੋਏ ਜ਼ਰੂਰੀ ਤਾਂ ਦੱਸੀਆਂ ਨੇ, ਸੇਵਾ ਦੇ ਨਾਲ ਸਿਮਰਨ ਦਾ ਹੰਕਾਰ ਟੁੱਟ ਜਾਂਦਾ, ਸਿਮਰਨ ਨਾਲ ਸੇਵਾ ਦਾ। ਜੇ ਆਪਾਂ ਨੂੰ ਨਾ ਆਪਾਂ ਹੰਕਾਰ ਨਹੀਂ ਕਰਦੇ, ਕਹਿੰਦੇ ਕਈ ਵਾਰੀ ਅੰਦਰੋਂ ਹੀ ਹੋ ਜਾਂਦਾ ਬੰਦੇ ਨੂੰ, ਹੋਵੇ ਇੰਨਾ ਭਾਰੀ ਹੋ ਜਾਂਦਾ ਆਪਾਂ ਕਹਿੰਦੇ ਅਸੀਂ ਤਾਂ ਪਾਠ ਕਰ ਰਹੇ ਹਾਂ ਅਸੀਂ ਕਿਹਦੇ ਲੈਣ ਦੇ, ਸਾਨੂੰ ਕੋਈ ਕੀ ਕੁਛ ਕਰ ਸਕਦਾ? ਉਹ ਕਹਿੰਦੇ ਨਹੀਂ, ਉਹਨਾਂ ਨੇ ਆਹ ਗੱਲ ਸਮਝਾਈ ਪਹਿਲੀ ਤਾਂ। ਫਿਰ ਦੂਜੀ ਗੱਲ ਉਹਨਾਂ ਨੇ ਇਹ ਸਮਝਾਈ, ਕਹਿੰਦੇ ਵੀ ਉੱਥੇ ਨਾ ਬਾਬਾ ਜੀ ਕਥਾ ਸੁਣਾ ਰਹੇ ਸੀਗੇ, ਕਹਿੰਦੇ ਵੀ ਗੁਰੂ ਸਾਹਿਬ ਨੇ ਨਾ ਸਵੇਰੇ ਸਵੇਰ ਦਾ ਟਾਈਮ ਸੀਗਾ, ਹੈ ਨਾ, ਤੁਹਾਨੂੰ ਦੱਸਿਆ ਵੀ ਇਹ ਆਪਣੇ ਮਤਲਬ ਭਤੀਜੇ ਦੇ ਸਹੁਰੇ ਵੀ ਰਹੇ ਨੇ, ਹੈ ਨਾ, ਸੇਵਾ ਕਰੀ ਹੈ ਇਹਨਾਂ ਨੇ, ਵੀ ਜਿਵੇਂ ਆਪਾਂ ਕਹਿੰਦੇ ਵੀ ਟੋਕਰੀ ਢੋਈ ਹੈ, ਸੇਵਾ ਕਰਕੇ ਹੀ ਜੀ ਗੁਰੂ ਬਣੇ ਨੇ ਨਿਮਰਤਾ ਦੇ ਨਾਲ, ਹੈ ਨਾ। ਚਲੋ ਕਹਿੰਦੇ ਵੀ ਜਿਹੜੀ ਬਾਬਾ ਜੀ ਕਥਾ 'ਚ ਦੱਸ ਰਹੇ ਸੀਗੇ, ਜਿਹੜੀ ਰੱਬ ਨਾ ਧਰਤੀ 'ਤੇ ਕਿੰਨੀ ਵਾਰ ਆਏ, ਹਰ ਇੱਕ ਪਾਤਸ਼ਾਹ ਦੇ ਰੂਪ ਦੇ ਵਿੱਚ ਆਏ ਨੇ, ਪਹਿਲੇ ਗੁਰੂ ਤੋਂ ਲੈ ਕੇ 10 ਗੁਰੂਆਂ ਤੱਕ, ਰੋਣ ਦੀ ਆਵਾਜ਼ ਤਾਂ ਸਾਰੇ ਪਿੰਡ ਨੂੰ ਸੁਣ ਰਹੀ ਸੀ, ਕੋਈ ਤੀਵੀਂ ਰੋ ਰਹੀ ਹੈ, ਆਪਾਂ ਸੁਣ ਕੇ ਚੁੱਪ ਕਰ ਜਾਂਦੇ ਹਾਂ।
ਮੇਰੇ ਕੰਨਾਂ ਚ ਆਵਾਜ਼ ਪਈ ਹੈ, ਫਿਰ ਸਿੱਖ ਕਹਿੰਦੇ ਵੀ ਸਾਡੇ ਵੀ ਕੰਨਾਂ ਚ ਆਵਾਜ਼ ਪਈ ਹੈ ਪਰ ਅਸੀਂ ਬੋਲੇ ਨੀ ਹੈਗੇ। ਗੁਰੂ ਸਾਹਿਬ ਕਹਿੰਦੇ ਵੀ ਪਤਾ ਕਰਕੇ ਆਓ ਵੀ ਆਵਾਜ਼ ਕੌਣ ਹੈ। ਕਹਿੰਦੇ ਗੁਰੂ ਜੀ ਇਹ ਤਾਂ ਨਾ ਕਿਸੇ ਮਾਂ ਦਾ ਵੀ ਗੱਭਰੂ ਜਵਾਨ ਪੁੱਤ ਦੀ ਮੌਤ ਹੋ ਗਈ, ਉਹ ਰੋ ਰਹੀ ਹੈ। ਫਿਰ ਗੁਰੂ ਜੀ ਕਹਿੰਦੇ ਵੀ ਕਿਉਂ? ਕਹਿੰਦੇ ਤੇਈਏ ਤਾਪ ਕਰਕੇ, ਤੇਈਏ ਤਾਪ ਕਰਕੇ ਮੌਤ ਹੋ ਗਈ ਹੈ। ਫਿਰ ਗੁਰੂ ਜੀ ਕਹਿੰਦੇ ਵੀ ਚਲੋ ਅੱਜ ਤੋਂ ਬਾਅਦ ਹਨਾ, ਗੁਰੂ ਸਾਹਿਬ ਕਹਿੰਦੇ ਜਿੰਨਾ ਚਿਰ ਮੇਰੀ ਉਮਰ ਹੈ 60 ਸਾਲ ਤੋਂ 72 ਸਾਲ ਤੱਕ ਤਾਂ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਆਪਣਾ ਸੇਵਾ ਕਰੀ ਹੈ। 72 ਸਾਲ ਤੋਂ ਗੁਰੂ ਸਾਹਿਬ ਕਹਿੰਦੇ ਵੀ ਜਿੰਨਾ ਚਿਰ ਮੈਂ ਜਿੰਨਾ ਚਿਰ ਮੇਰੀ ਉਮਰ ਹੈ ਉਹਨਾਂ ਚਿਰ ਕਿਸੇ ਮਾਂ ਦਾ ਗੱਭਰੂ ਜਵਾਨ ਪੁੱਤ ਦੀ ਮੌਤ ਨਹੀਂ ਹੋਊਗੀ ਇਸ ਪਿੰਡ ਦੇ ਵਿੱਚ। ਕਹਿੰਦੇ ਵੀ ਤੇਈਏ ਤਾਪ ਕਰਕੇ, ਤੇਈਏ ਕਰਕੇ ਨਾ ਵੀ ਮੌਤ ਹੀ ਨਹੀਂ ਹੋਊਗੀ, ਵੀ ਤੇਈਏ ਕਰਕੇ ਜਿਹੜੀ ਮਾਂ ਦਾ ਪੁੱਤ ਮਰਿਆ। ਫਿਰ ਨਾ ਗੁਰੂ ਸਾਹਿਬ ਨੇ ਕੀ ਕਰੇ, ਤੇਈਏ ਨੂੰ ਵਸ 'ਚ ਕਰ ਲਿਆ ਇੱਕ ਬਾਲਕ ਦੇ ਰੂਪ ਦੇ ਵਿੱਚ। ਬਾਲਕ ਦੇ ਰੂਪ ਦੇ ਵਿੱਚ ਤੇਈਏ ਨੂੰ ਵਸ 'ਚ ਕਰਕੇ ਨਾ ਇੱਕ ਕੋਠੜੀ ਦੇ ਵਿੱਚ ਬੰਦ ਕਰਤਾ, ਕਾਲ ਕੋਠੜੀ ਦੇ ਵਿੱਚ ਬੰਦ ਕਰਤਾ। ਗੁਰੂ ਸਾਹਿਬ ਕਹਿੰਦੇ ਕਹਿੰਦੇ ਹੁਣ ਤੇਈਏ ਨੂੰ ਬੰਦ ਕਰਤਾ ਵੀ ਹੁਣ ਇਹ ਕਿਸੇ 'ਤੇ ਭਾਰ ਹੀ ਨਹੀਂ ਪਊਗਾ। ਫਿਰ ਵੀ ਕੌਣ ਆਏ ਤੇ ਮੋਹਨ ਜੀ ਖਨੀ ਕੌਣ ਹੈ ਨਾ, ਉਹ ਇਹਨੇ ਬਹੁਤ ਉਹਦਾ ਉਹ ਕਰ ਰਿਹਾ ਹੈ, ਮੈਨੂੰ ਕੁਛ ਲਾ ਲਓ, ਹਾਂ ਹਾਂ ਕਰਨ ਦਿਓ ਬਾਬਾ ਜੀ, ਭਾਈ ਲਾਲੋ ਜੀ ਲਾ ਲਓ। ਫਿਰ ਨਾ ਉੱਥੇ ਭਾਈ ਲਾਲੋ ਜੀ ਨਾ ਜਦੋਂ ਕੋਠੜੀ ਦੇ ਕੋਲ ਦੀ ਲੰਘਣ ਲੱਗੇ, ਉਹ ਬਾਲਕ ਦੇ ਰੂਪ 'ਚ ਤੇਈਆ ਰੋਣ ਲੱਗ ਗਿਆ, ਕਹਿੰਦਾ ਮੈਨੂੰ ਕੋਈ ਬਚਾ ਲਓ, ਮੈਨੂੰ ਕੋਈ ਛੁਡਾ ਲਓ, ਮੈਨੂੰ ਕੋਈ ਬਚਾ ਲਓ, ਮੈਨੂੰ ਕੋਈ ਛੁਡਾ ਲਓ। ਭਾਈ ਲਾਲੋ ਜੀ ਨੂੰ ਤਰਸ ਆ ਗਿਆ ਉਸ ਬਾਲਕ 'ਤੇ, ਉਹ ਗੁਰੂ ਜੀ ਨੂੰ ਕਹਿਣ ਲੱਗੇ ਵੀ ਤੁਸੀਂ ਬਾਲਕ ਨੂੰ ਕੈਦ ਕਿਉਂ ਕਰਿਆ? ਗੁਰੂ ਸਾਹਿਬ ਕਹਿੰਦੇ ਬਾਲਕ ਨਹੀਂ ਹੈਗਾ ਇਹ, ਤਾਂ ਤੇਈਆ ਤਾਪ ਹੈ ਵੀ ਜਦੋਂ ਇਹ ਚੜ੍ਹਦਾ ਹੈ ਨਾ ਬੰਦੇ ਦਾ ਖੂਨ ਚੂਸ ਲੈਂਦਾ, ਬੰਦੇ ਨੂੰ ਮਾਰ ਕੇ ਛੱਡਦਾ ਇਹ। ਉਹ ਕਹਿੰਦੇ ਵੀ ਵਾਹਿਗੁਰੂ ਜੀ ਇਹਨੂੰ ਛੱਡ ਦਿਓ ਹੈ ਨਾ, ਉਹ ਕਹਿੰਦੇ ਨਾ ਛੱਡਣਾ ਨਹੀਂ। ਦੇਖੀ ਭਾਈ ਲਾਲੋ ਜੀ ਕਹਿੰਦੇ ਮੈਨੂੰ ਤਾਂ ਤਰਸ ਆ ਗਿਆ ਵੀ ਮੈਂ ਤੁਹਾਡੇ ਅੱਗੇ ਹੱਥ ਜੋੜਦਾ। ਗੁਰੂ ਨਿਮਰਤਾ 'ਚ ਆ ਜਾਂਦੇ ਨੇ, ਗੁਰੂ ਜੀ ਕਹਿੰਦੇ ਮੈਂ ਨਹੀਂ ਛੱਡਦਾ, ਆਪਣੀ ਜ਼ਿੰਮੇਵਾਰੀ 'ਤੇ ਲੈ ਕੇ ਜਾਈ। ਭਾਈ ਲਾਲੋ ਜੀ ਕਹਿੰਦੇ ਮੈਂ ਲੈ ਕੇ ਜਾਂਦਾ ਵੀ ਮੈਂ ਲੈ ਕੇ ਜਾਂਦਾ। ਗੁਰੂ ਜੀ ਕਹਿੰਦੇ ਆਪਣੀ ਜ਼ਿੰਮੇਵਾਰੀ 'ਤੇ, ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਅਸੀਂ ਤਾਂ ਇਹਨੂੰ ਕੈਦ ਕਰਤਾ ਵੀ ਸਾਰੀ ਦੁਨੀਆਂ ਤਾਂ ਤੜਫ ਰਹੀ ਸੀ, ਮਰ ਰਹੀ ਸੀ ਅਸੀਂ ਦੁਨੀਆਂ ਨੂੰ ਕਰਨ ਵਾਸਤੇ ਇੱਕ ਬਾਲਕ ਦੇ ਰੂਪ 'ਚ। ਜਦੋਂ ਨਾ ਭਾਈ ਲਾਲੋ ਜੀ ਲੈ ਗਏ ਨੇ, ਥੋੜ੍ਹੀ ਜਿਹੀ ਦੂਰ ਜਾ ਕੇ ਨਾ 23 ਦਿਨ ਉਹਨਾਂ ਨੂੰ ਕੈਦ ਕਰਕੇ ਰੱਖਿਆ ਸੀ। ਜਦੋਂ ਕੈਦ ਕਰਕੇ ਰੱਖਿਆ, ਥੋੜ੍ਹੀ ਦੂਰ ਜਾ ਕੇ ਭਾਈ ਲਾਲੋ ਜੀ ਨੂੰ ਕਹਿੰਦਾ ਤੇਈਆ ਤਾਪ ਵੀ ਮੈਨੂੰ ਤਾਂ ਭੁੱਖ ਲੱਗੀ ਹੈ। ਉਹ ਸਮਝਣੇ ਦੇ ਵੀ ਚਲਾਕੀ ਵਰਤ ਰਿਹਾ ਉਹ ਭੋਲੇਪਣ 'ਚ ਆ ਗਏ ਭਾਈ ਲਾਲੋ ਜੀ। ਭਾਈ ਲਾਲੋ ਜੀ ਕਹਿੰਦੇ ਚਲੋ ਜੇ ਭੁੱਖ ਲੱਗੀ ਹੈ ਵੀ 1-1.5 ਮਿੰਟ ਦੇ ਵਿੱਚ ਵੀ ਤੂੰ ਆਪਣਾ ਖਾਣਾ ਖਾ ਕੇ ਆ ਜਾ। ਉਹਨਾਂ ਨੂੰ ਪਤਾ ਹੀ ਨਹੀਂ ਵੀ ਖੂਨ ਚੂਸ ਲੈਂਦੇ ਨੇ, ਵੀ ਤਾਂ ਕਿਸੇ ਦਾ ਖੂਨ ਚੂਸਣ ਚੱਲੇ। ਉਹ ਇੱਕ ਧੋਬੀ ਕੱਪੜੇ ਧੋ ਰਿਹਾ ਸੀ, ਧੋਬੀ ਨੂੰ ਜਾ ਕੇ ਖੂਨ ਚੂਸ ਲਿਆ, ਧੋਬੀ ਕੱਪੜੇ ਧੋਣ ਤੋਂ ਠੰਡ ਲਾ ਕੇ ਕਾਂਬਾ ਲਾ ਕੇ ਬੇਹੋਸ਼ ਹੋ ਕੇ ਗਿਰ ਗਿਆ। ਜਦੋਂ ਭਾਈ ਲਾਲੋ ਜੀ ਕੋਲ ਤੇਈਆ ਵਾਪਸ ਆਇਆ ਤਾਂ ਉਹ ਕਹਿੰਦੇ ਅੱਛਾ ਵੀ ਤਾਂ ਇੰਨੀ ਚਲਾਕੀ ਤੇ ਚਤਰਾਈ ਵਰਤੀ ਵੀ ਤੂੰ ਇਹ ਕੁਛ ਕਰ ਗਿਆ ਵੀ ਮੈਂ ਤਾਂ ਗੁਰੂ ਸਾਹਿਬ ਤੋਂ ਤੈਨੂੰ ਛੁਡਾ ਕੇ ਲੈ ਕੇ ਆਇਆ ਹਨਾ। ਕਹਿੰਦੇ ਚਲੋ ਤੁਹਾਨੂੰ ਫਿਰ ਕਾਲ ਕੋਠੀ 'ਚ ਬੰਦ ਕਰਾਂ। ਤੇਈਏ ਨੇ ਫਿਰ ਮਿੰਨਤਾਂ ਕਰ ਲਈਆਂ, ਫਿਰ ਤਰਸ ਆ ਗਿਆ। ਫਿਰ ਕਹਿੰਦੇ ਜਦੋਂ ਨਾ ਆਪਾਂ ਕਹਿੰਦੇ ਨੀ ਹੁੰਦੇ ਵੀ ਜੇ ਤੇਈਏ ਤਾਪ ਚੜ੍ਹਦਾ ਦਵਾਈ ਤਾਂ ਕੋਈ ਨੀ ਅਸਰ ਕਰਦੀ, ਵੀ ਪਾਠ ਕਰ ਲਓ ਜਿਹੜਾ ਤੇਈਏ ਦਾ ਪਾਠ ਹੈ। ਗੁਰੂ ਸਾਹਿਬ ਨੂੰ ਤਾਂ ਪਹਿਲੇ ਦੱਸਤਾ ਸੀਗਾ ਵਸ 'ਚ ਕਰਕੇ, ਪਰ ਭਾਈ ਲਾਲੋ ਜੀ ਨੂੰ ਫਿਰ ਵੀ ਤੇਈਏ 'ਤੇ ਤਰਸ ਆ ਕੇ ਛੁਡਾ ਲਏ ਸੀ। ਫਿਰ ਭਾਈ ਲਾਲੋ ਜੀ ਉਹਨੂੰ ਵਾਪਸ ਨਹੀਂ ਕਰਿਆ, ਪਰ ਭਾਈ ਲਾਲੋ ਜੀ ਨੇ ਵਚਨ ਜ਼ਰੂਰ ਕਰਤਾ ਸੀ, ਕਹਿੰਦੇ ਜਿਹੜਾ ਤੇਈਏ ਦਾ ਪਾਠ ਕਰੂਗਾ ਨਾ ਉਹਦੇ ਤੇਈਏ ਕੋਲ ਦੀ ਵੀ ਨਹੀਂ ਲੰਘੂਗਾ। ਫਿਰ ਕਹਿੰਦੇ ਧੰਨ ਭਾਈ ਲਾਲੋ ਜੀ, ਧੰਨ ਭਾਈ ਲਾਲੋ ਜੀ ਹਨਾ। ਵੀ ਇੱਥੇ ਕਹਿ ਕੇ ਨਾ ਉਹ ਕਥਾ ਦੀ ਸਮਾਪਤੀ ਹੋ ਜਾਂਦੀ ਹੈ, ਕਥਾ ਦੀ ਸਮਾਪਤੀ ਹੋਈ ਹੈ ਪਰ ਇਹ ਗੱਲ ਦੀ ਹਜੇ ਸਮਾਪਤੀ ਨਹੀਂ ਹੋਈ। ਫਿਰ ਮੈਂ ਬੀਬੀ ਨੂੰ ਕਿਹਾ ਮਹਾਂ ਬੀਬੀ ਜਿਹੜੀਆਂ ਲੇਡੀਜ਼ ਰੋਜ਼ ਕਥਾ ਸੁਣਦੀਆਂ ਨੇ ਵੀ ਉਹਨਾਂ ਨੂੰ ਇੰਨਾ ਇੰਟਰਸਟ ਹੋ ਜਾਂਦਾ ਵੀ ਅਸੀਂ ਕੱਲ ਨੂੰ ਸੁਣੀ ਹੈ। ਹਾਂ ਹੁਣ ਮੈਂ ਕੱਲ ਨੂੰ ਸੁਣਨੀ ਨਹੀਂ ਹੈਗੀ। ਹਾਂ ਕਰੇਗੀ ਪਤਾ ਕਿੰਨਾ ਕੰਮ ਹੋਵੇ, ਮਤਲਬ ਕਿ ਅੱਜ ਤਾਂ ਤੁਸੀਂ ਨੇ ਕਹਿ ਤਾਂ ਆਦਿੰਦਰ ਨੂੰ ਸੁੱਤੇ ਪਏ ਪਏ, ਆਦਿੰਦਰ ਚਿੰਬੜੇ ਉਹਨੂੰ ਸੁੱਤੇ ਪਏ ਕਿੱਥੇ ਛੱਡ ਗਏ ਸੀ ਸਾਨੂੰ, ਕਿੱਥੇ ਛੱਡ ਗਏ ਹਨਾ। ਮੈਂ ਗੱਲ ਕਰਦੇ ਵੀ ਹੋ ਸਕਦਾ ਬਾਬਾ ਜੀ ਕੱਲ ਨੂੰ ਕਥਾ ਪਹਿਲਾਂ ਹੀ ਸੁਣਾ ਰਹੇ ਨੇ ਜਾਂ ਪਿੱਛੋਂ ਜਾਂ ਸ਼ਾਮ ਨੂੰ ਸਮਾਪਤੀ ਕਰ ਦੇਣ। ਤਾਂ ਮੈਂ ਕਹਿੰਦੀ ਸੀ ਵੀ ਜਿਹੜੀਆਂ ਬੀਬੀਆਂ ਸੁਣਦੀਆਂ ਨੇ ਉਹਨਾਂ ਦਾ ਇੰਟਰਸਟ ਬਣਿਆ ਹੋਇਆ ਵੀ ਜੇ ਆਪਾਂ ਚਲੇ ਗਏ ਨਾ ਆਪਣਾ ਸੱਚੀ ਗੱਲ ਰਾਜੀ ਫਿਰ ਘਰ ਇੰਟਰਸਟ ਹਾਂ ਜੀ ਨਹੀਂ ਹੁੰਦਾ ਵੀ ਜਾ ਕੇ ਜ਼ਰੂਰ ਜਾਂਦੇ ਸੁਣੀਏ ਜਹਾਂ ਕੀ ਦੱਸਣਗੇ ਕੀ ਦੱਸਣਗੇ। ਫਿਰ ਨਾ ਬਾਬਾ ਜੀ ਕਹਿੰਦੇ ਜਦੋਂ ਵੀ ਆਪਾਂ ਨੇ ਗੁਰੂ ਸਾਹਿਬ ਦੇ ਵਿੱਚ ਵੜਨਾ ਹੈ, ਗੁਰੂ ਜੀ ਦੇ ਵਿੱਚ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦੇ, ਕਹਿੰਦੇ ਜਿਹੜੇ ਭੱਟਾਂ ਦੇ ਸਵਈਏ ਨਹੀਂ ਹੁੰਦੇ ਉਹਨਾਂ ਨੂੰ 6-7 ਵਾਰ ਪੜ੍ਹੋ ਵੀ ਭੱਟਾਂ ਦੇ ਸਵਈਆਂ ਨੂੰ। ਕਹਿੰਦੇ ਭੱਟਾਂ ਦੇ ਸਵਈਆਂ ਨੂੰ 6-7 ਵਾਰ ਪੜ੍ਹਨ ਨਾਲ ਆਪਾਂ ਨੂੰ ਸਮਝ ਲੱਗੂ ਵੀ ਫਿਰ ਆਪਾਂ ਨਿਮਰਤਾ 'ਚ ਆਵਾਂਗੇ ਤਾਂ ਆਪਾਂ ਨੂੰ ਬਾਣੀ ਦੀ ਥੋੜ੍ਹੀ ਸੋਝੀ ਹੋਊਗੀ। ਮੈਂ ਤਾਂ ਬਹੁਤ ਗੱਲਾਂ ਸਿੱਖ ਗਈ ਅੱਜ, ਮੈਂ ਤਾਂ ਹੈਰਾਨ ਹਾਂ ਮੈਂ ਬੀਬੀ ਨਾਲ ਆਉਂਦੇ ਆਉਂਦੇ ਵੀ ਕਰੀ ਆਵਾਂ ਵੀ ਆਪਾਂ ਕਿੰਨਾ ਕੁਛ ਸਿੱਖ ਲਿਆ। ਹੁਣ ਤੁਹਾਨੂੰ ਇਹ ਹੋ ਗਿਆ ਵੀ ਨਾਲੇ ਤਾਂ ਮੈਨੂੰ ਦੱਸ ਦਿਓ, ਨਾਲੇ ਆਪਣੇ ਭੈਣ ਭਾਈਆਂ ਨਾਲ ਸ਼ੇਅਰ ਕਰਦੇ ਆਪਾਂ। ਤੈਨੂੰ ਵੀ ਤਾਂ ਮੈਂ ਦੱਸੂਗੀ ਵੀ ਨਾਲ ਸ਼ੇਅਰ ਕਰੂੰਗੀ।
ਤੁਸੀਂ ਕੀਰਤਨ ਟਾਈਮ ਬੀਬੀ ਹੋਰੀ ਲੇਟ ਹੋ ਜਾਂਦੇ ਕਦੇ ਕਥਾ ਲੰਘ ਜਾਂਦੇ ਕੀਰਤਨ ਟਾਈਮ ਕਿਉਂ ਸੱਤ ਵਜੇ ਟਾਈਮ ਵਿਹਲਾ ਨੀ ਹੁੰਦਾ ਅੱਠ ਵੀ ਵੱਜਦੇ ਨੇ ਸ਼ਾਮ ਨੂੰ ਤਾਂ ਚਲੋ ਚਾਰ ਵਜੇ ਜਾਂਦੇ ਨੀ ਉਹ ਟਾਈਮ ਖੁਝਾ ਦਿੰਦੇ ਟਾਈਮ ਹੀ ਖੁਝਾਉਣਾ ਨੀ ਚਾਹੀਦਾ ਜਿਹੜੀ ਬੀਬੀ ਲੜ ਲੱਗ ਗਈ ਉਹ ਨੀ ਖੁਝਾਉਣੀ ਉਹਨਾਂ ਤਾਂ ਨਾ ਟਾਈਮ ਉਹੀ ਟਾਈਮ ਚੰਗਾ ਲੱਗਦਾ ਸਾਨੂੰ ਚੰਗਾ ਲੱਗਣ ਲੱਗ ਗਿਆ ਤਾਂ ਕਰਕੇ ਆਪਾਂ ਜੀ ਤੁਹਾਨੂੰ ਦੱਸਿਆ ਆਪਾਂ ਗਏ ਸੀਗੇ ਬਾਬਾ ਜੱਸਾ ਸਿੰਘ ਦੇ ਗੁਰਦੁਆਰੇ ਜਿਹੜੀ ਰਾਜਵੀਰ ਰੋਜ਼ ਕੋਠੇ ਤੋਂ ਤੁਹਾਨੂੰ ਬਾਬਾ ਜੀ ਜੱਸਾ ਸਿੰਘ ਦੇ ਦਰਸ਼ਨ ਕਰਾਉਂਦੀ ਹੈ ਇਹ ਗੁਰਦੁਆਰਾ ਸੀ ਅੰਦਰੋਂ ਨਾ ਵਾਲੀ ਵੀਡੀਓ ਤਾਂ ਨਹੀਂ ਸ਼ੇਅਰ ਇੱਥੇ ਸੁਖਾਂ ਵਰ ਵੀ ਆਉਂਦੀਆਂ ਨੇ ਪੰਜੀਰੀ ਚੜ੍ਹਦੀ ਆ ਹਲਕਾ ਜਿਹਾ ਦਿਖਾਇਆ ਕਦੇ ਫੇਰ ਕਰਾਂਗੇ ਕਦੇ ਡਿਟੇਲ ਚ ਫੇਰ ਤੁਹਾਨੂੰ ਦੱਸਾਂਗੇ ਸਾਰਾ ਕੁਝ ਰਾਜੀ ਰੋਜ਼ ਨਾ ਮਨ ਉਧਰ ਲੱਗਿਆ ਹੋਇਆ ਸੀ ਵੀਡੀਓ ਵੀਡੀਓ ਤਾਂ ਕੁਝ ਸੋਝੀ ਥੋੜੀ ਜਿਹੀ ਬਣਾ ਲਈ ਚਲੋ ਹਨਾ ਫੇਰ ਚਲੋ ਆਪਾਂ ਨੇ ਜੀ ਇਹ ਗੁਰਦੁਆਰੇ ਦੀ ਵੀਡੀਓ ਸੀ ਜਿਹੜੀ ਸ਼ੇਅਰ ਕਰੀਏ ਜੋ ਕੁਝ ਆਪਾਂ ਉੱਥੇ ਸੁਣ ਕੇ ਉਹ ਤੁਹਾਨੂੰ ਵੀ ਸੁਣਾਤਾ ਬਾਕੀ ਤੁਹਾਨੂੰ ਸਾਡੀ ਜੀ ਕਿਵੇਂ ਦੀਆਂ ਲੱਗਦੀਆਂ ਨੇ ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਫਤਿਹ ਦੀ ਸਾਂਝ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ